लोग तो उन्हें फॉलो कर देने, खासकर यूथ जी। लेकिन जो एक एम एल ए मानसे च चोण जितनी पे तो उन्होंने 50-60 हज़ार वोट चाहिए होगी, क्या थोड़े वो फॉलोवर मानसे चुड़ी 50 हज़ार वोट बन सकते हैं? मैं थोनों दसदा जी, मैं सिद्धू मूसेवाला तां बनया भी मैं अपनी फील्ड के वर्क करिया, तो मेरे वर्क में लोगों ने 100 चो 99% मार्क्स दते। इतने मैं हले वर्क करना, हाँ मेरे ते भरोसा कर सकते हैं, वो चीज़ मैं बेनीफिट दे सकती है, पर मैं इस चीज़ की श्योरिटी लैके नहीं चलता। मैं इलैक्शन लड़ रहा एक आम बंदे वागू, मेरा कोई पोलिटिकल मेरा कोई बैकग्राउंड नहीं, ना मैं आर्टिस्ट हाँ, ना मैं लोग जानते हैं, मैं तो उस हिसाब से इलैक्शन लड़ रहा। तुसी इलेक्शन जीत भी गए तो भी तुसी थोड़ी देर पहला कह रहे कि मैं गाने गाँव रहा, स्टेज तुसी स्टेज तो वखरे नहीं होंगे जी, अंदाज यही रहूगा? ऑफ कोर्स जी, ये अंदाज माड़ा थोड़ी है जी। फिर आप ये कहोंगे कि कांग्रेस का एम एल ए गन कल्चर नू प्रमोट कर रहा, पुलिस कहती है गन कल्चर प्रमोट नहीं करना? पहले मैंने दसो गन कल्चर माड़ा क्यों है, क्यों माड़ा है, रीजनस दो। कितने ना कितने सिस्टम नू ये लगता है कि जो साड़ी पर्दे ते वो चीज़ां देख रहे हैं, सिंगर्स देख रहे हैं, वो जगह जगह हथियार लेके आते हैं, उन्होंने देख के यूथ से प्रमोट हो रही है चीज़ें नहीं होनी चाहिए, इस करके माड़ा है। मैं एक क्वेश्चन पूछता कि गैंगस्टर आप 5 सालों के वधे ने, जब जो यमला जट जी गोने होने से गैंगस्टर या डाकू नहीं सी? नहीं उदो इन्ने नहीं सी ना जिन्ने हुण, क्यों नहीं सी, हैगे सी उदो, असी नहीं सी गल, उदो सानू नॉलेज नहीं सी यार। तुसी एक माड़े बंदे ने बनना, वो गाने सुन के बनूंगा, क्यों इदा गल कर, असी क्यों इदा सोचते, मैं समझ नहीं आते। सोंग्स ने गाने ने फिल्मा प्रभाव पाँदियाँ, गाने प्रभाव पाँदे सोसाइटी। मैं तुम दसदा, मैं सारिया फिल्मा देखिया, सारे गाने सुने ने, एहो जे गाने सुने ने जिन्हां दे विच गोली ते ओह कह मार दो जी, चक दो जी। मैं किनू मारिया दस, मैं इलैक्ट्रिकल इंजीनियर हाँ, मैं पढ़े हाँ, मैं अगे कहण लग गया। असीं पढ़ाई लिखाई नूं चैलेंज नहीं कर रहे, मैं ओह नहीं कह रहा वी, तुसीं दसो वी मेरे ते प्रभाव क्यों नहीं आया, क्यों नहीं तुहाडे ते प्रभाव है ना, कि तुसीं हमेशा जिहड़े साडी फौज कोल जिद्दां दे हथियार नहीं उद्दां दे तुसीं चक्की फिरदे हो, आपां उस तों बिना वी गाने चल सकदे हैं? गाने चल सकदे है, मैं तुहानूं उस चीज़ दा नहीं, मैं मेरे ते प्रभाव दस्सो की है। फौज कोले असल है, फौज कोले परपज लई असल है, उन्होंने उन्होंने परपज पता है। हाँ। मेरे को मेरा वैपन है। हाँ। मैंने मेरा परपज पता है भी मैंने कितने कटना है, कितने चलाना है। सो ये बेवकूफ़ी नहीं हैगी भी मैं किसी दे भी गोली मार दूंगा, मैंने पता है जे मैं एक दे गोली मारूंगा तो मैं इन्ने साल जेल लाऊं, मेरा घर उजड़ जाऊ, सारा कुछ ये बेसिक जिहड़ियां गाइडलाइन। लेकिन आपां ऐसा क्यों करदे हैं कि असीं उन्हूं लैके गाउंदे हैं ते लेकिन दूजियां दे घर तां खराब हुंदे हैं ना? मैं तुहानूं दस्सदा जे वैपन इन्ना ही माड़ा सी ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਸਾਡੇ ਇੱਕ ਕਾਰਾਂ ਦੇ ਵਿੱਚ ਸ਼ਾਮਲ ਕਿਉਂ ਕਰਿਆ? ਗੁਰੂ ਸਾਹਿਬ ਨੇ ਕਿਹਦੇ ਖਿਲਾਫ ਹਥਿਆਰ ਉਠਾਇਆ? ਨਹੀਂ ਨਹੀਂ ਖਿਲਾਫ ਜ਼ੁਲਮ ਦੇ ਖਿਲਾਫ ਉਠਾਇਆ, ਜ਼ੁਲਮ ਦੇ ਖਿਲਾਫ ਜੀ, ਮੁਗਲਾਂ ਦੇ ਖਿਲਾਫ ਉਠਾਇਆ, ਉਹ ਧਰਮ ਦਾ ਨਾਸ਼ ਕਰ ਰਹੇ ਸੀ ਤਾਂ ਉਠਾਇਆ। ਆਪਾਂ ਇੱਥੇ ਕਿਹੜੇ ਧਰਮ ਨੂੰ ਬਚਾਉਣ ਲਈ ਹਥਿਆਰ ਚੱਕ ਰਹੇ? ਤੁਸੀਂ ਮੇਰੀ ਗੱਲ ਸੁਣੋ, ਚਲੋ ਧਰਮ ਦੇ ਗੱਲ ਛੱਡੋ ਇਹ ਚੀਜ਼, ਤੇ ਫਿਰ ਚਲੋ ਧਰਮ ਦੇ ਖਿਲਾਫ ਤਾਂ ਹਥਿਆਰ ਉਠਾ ਲਿਆ, ਤੇ ਫਿਰ ਉਹਨੇ ਕਾਰਾਂ 'ਚ ਕੋਈ ਸ਼ਾਮਲ ਕਰਿਆ? ਤੁਸੀਂ ਉਹਨਾਂ ਦੀ ਸੋਚ ਕੀ ਸੀ ਉਸ ਪਿੱਛੇ, ਉਹਨਾਂ ਨੇ ਮੰਤਵ ਕੀ ਸੀ, ਉਹਨਾਂ ਦਾ ਮੰਤਵ ਕੀ ਸੀ? ਹਾਂ ਦੱਸੋ ਤੁਸੀਂ, ਤੁਸੀਂ ਦੱਸੋ ਨਾ ਕੀ ਮੰਤਵ ਸੀ। ਮੰਤਵ ਤੋਂ ਉਹਨਾਂ ਨੂੰ ਦੱਸਦਾ ਵੀ ਇੱਕ ਹਥਿਆਰ, ਇੱਕ ਜਿਹੜੀ ਸਿੱਖ ਦੀ ਰਿਸਪੋਂਸੀਬਿਲਟੀ, ਇੱਕ ਸਰਦਾਰ ਦੀ ਰਿਸਪੋਂਸੀਬਿਲਟੀ ਹੈ, ਉਹ ਲੋਕਾਂ ਨੂੰ ਡਿਫੈਂਡ ਕਰਨ ਦੀ, ਜ਼ੁਲਮ ਦੇ ਖਿਲਾਫ ਆਵਾਜ਼ ਚੱਕਣ ਦੀ, ਆਪਣੀ ਸੇਫਟੀ। ਬਿਲਕੁਲ, ਜੇ ਤੁਹਾਨੂੰ ਆਪਣੀ ਸੇਫਟੀ ਨਹੀਂ ਕਰਨੀ ਆਉਂਦੀ ਤਾਂ ਤੁਸੀਂ ਲੋਕਾਂ ਦੀ ਸੇਫਟੀ ਕਿੱਦਾਂ ਕਰੋਗੇ? ਜੇ ਜਿਹੜੀਆਂ ਹੁਣ ਕਿਲਿੰਗ ਹੋ ਰਹੀਆਂ ਫਿਰ ਤੁਸੀਂ ਇਹਨਾਂ ਨੂੰ ਸੇਫਟੀ ਕਹੋਗੇ? ਮੈਂ ਤੁਹਾਨੂੰ ਦੱਸਦਾ, ਜਿਹੜੇ ਗੈਂਗਸਟਰ ਕਿਲਿੰਗ ਕਰ ਰਹੇ ਹਨ, ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਆਪਾਂ ਸੇਫਟੀ ਕਹੋਗੇ? ਐਗਜ਼ਾਮਪਲ ਦਿੰਦਾ ਮੈਂ, ਲਾਅ ਐਂਡ ਆਰਡਰ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ, ਅਸੀਂ ਉਹਨੂੰ ਸੇਫਟੀ ਕਹਾਂਗੇ? ਸਰ ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਮੈਂ ਅੱਜ ਗਾਣਾ ਬੰਦ ਕਰਦਾ, ਮੈਂ 10 ਸਾਲ ਵਾਸਤੇ ਕੋਈ ਗਾਣਾ ਨਹੀਂ ਗਾਉਂਗਾ, ਬਿਲਕੁਲ ਹਥਿਆਰ ਤਾਂ ਨਹੀਂ। ਸਾਰਿਆਂ ਨੂੰ ਮੈਂ ਕਹਿ ਦਿੰਦਾ ਸ਼ਬਦ ਕੀਰਤਨ ਕਰੋ, ਸਾਰੀ ਇੰਡਸਟਰੀ ਨੂੰ, ਸਾਰੀਆਂ ਸਾਰੇ ਬੰਦਿਆਂ ਨੂੰ ਕੋਈ ਵੀ ਗਾਣਾ ਨਹੀਂ ਉਹ ਹਥਿਆਰ 'ਤੇ, ਤੁਸੀਂ ਗਰੰਟੀ ਆ ਸਟਾਮ 'ਤੇ ਲਿਖ ਕੇ ਦਿੰਦੇ ਹੋ ਵੀ ਗੋਲੀਆਂ ਚੱਲੋਂ ਹਟ ਜਾਣਗੀਆਂ? ਨਹੀਂ, ਗੁਰਦਾਸ ਮਾਨ ਨਹੀਂ ਹਥਿਆਰ ਫੜਦੇ ਸੀ, ਉਹਨਾਂ ਨੂੰ ਲੋਕ ਨਹੀਂ ਸੁਣਦੇ ਸੀ? ਤੁਸੀਂ ਮੈਂ ਜਿਹੜੀ ਗੱਲ ਤੁਹਾਨੂੰ ਮੈਂ ਤੁਹਾਨੂੰ ਦੱਸ ਰਿਹਾ, ਮੇਰੇ ਕੁਐਸਚਨ ਦਾ ਜਵਾਬ ਦਿਓ। ਗਰੰਟੀ ਕਿਸੇ ਚੀਜ਼ ਦੀ ਨਹੀਂ ਹੁੰਦੀ, ਗਰੰਟੀ ਇਸ ਚੀਜ਼ ਦੀ ਹੁੰਦੀ ਹੈ ਮੈਂ ਗਲਤ ਕੰਮ ਨਹੀਂ ਕਰਨਾ ਜਿਹਦੇ ਨਾਲ ਹੋ ਰਹੀ ਹੈ। ਮੈਂ ਕੀ ਗਲਤ ਕੰਮ ਕਰਿਆ ਦੱਸੋ? ਪੁਲਿਸ ਲਾਅ ਸਾਨੂੰ ਇਸ ਗੱਲ ਨੂੰ ਰੋਕਦਾ ਹੈ ਨਾ, ਲਾਅ ਕਹਿੰਦਾ ਵੀ ਤੁਸੀਂ ਗਾਣੇ ਨਹੀਂ ਗਾਣੇ, ਤੁਹਾਡੇ ਤੇ ਵੀ ਪਰਚਾ ਹੋਇਆ, ਹੋਰ ਸਿੰਗਰਾਂ ਤੇ ਵੀ ਪਰਚਾ ਹੋਇਆ। ਸਰ ਆਪਾਂ ਕਿਉਂ ਫਿਰ ਆਪਾਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਮੈਂ ਤੁਹਾਨੂੰ ਕੁਐਸਚਨ ਪੁੱਛ ਰਿਹਾ, ਸਿਰਫ ਗਾਣਾ ਕਰਵਾਉਣ ਮੇਰੀ ਗੱਲ ਤਾਂ ਸੁਣੋ, ਮੇਰਾ ਕੁਐਸਚਨ ਦਾ ਜਵਾਬ ਦਿਓ, ਜਿਹੜਾ ਤੁਹਾਨੂੰ ਮੈਂ ਤੁਹਾਡੇ ਕੁਐਸਚਨ ਦਾ ਜਵਾਬ ਦੇ ਰਿਹਾ। ਹਾਂ, ਤੁਸੀਂ ਗਾਣਾ ਛੱਡੋ, ਜੇ ਹਥਿਆਰ ਅਸੀਂ ਗਾਣੇ ਬੰਦ ਕਰ ਦਿੰਦੇ ਹਾਂ ਤਾਂ ਤੁਸੀਂ ਜਿਹੜੇ ਗੈਂਗਸਟਰ ਗੋਲੀ ਚੱਲਦੀ ਹੈ ਤੁਸੀਂ ਉਹਦੀ ਗਰੰਟੀ ਲੈਣੀ ਬੰਦ ਹੋ ਜਾਏ? ਮੇਰੀ ਗੱਲ ਯਾਦ ਰੱਖਣਾ। ਨਹੀਂ ਨਹੀਂ, ਮੈਨੂੰ ਦੱਸੋ, ਜਵਾਬ ਦੇ ਰਿਹਾ। ਹਾਂਜੀ ਹਾਂਜੀ, ਕੌਣ ਕਹਤਾ ਹੈ ਅਸਮਾਨ ਮੈਂ ਸੁਰਾਖ ਨਹੀਂ ਹੁੰਦਾ? ਇੱਕ ਵਾਰ ਤਬੀਅਤ ਤੇ ਪੱਥਰ ਤੋਂ ਉਛਾਲੋ ਯਾਰੋ ਜੀ, ਤੁਸੀਂ ਪੱਥਰ ਤਾਂ ਉਛਾਲੋ, ਸੁਰਾਖ ਵੀ ਹੋ ਜਾਏਗਾ, ਗੈਂਗਸਟਰ ਵੀ ਖਤਮ ਹੋ ਜਾਣਗੇ। ਪੱਥਰ, ਤੁਸੀਂ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਅਸੀਂ ਪੱਥਰ ਨਹੀਂ ਉਛਾਲਿਆ। 294 ਗਾਣਾ ਸੁਣਿਆ ਤੁਸੀਂ ਮੇਰਾ? ਸੁਣਿਆ ਨਹੀਂ? ਮੈਂ ਨਹੀਂ ਸੁਣਿਆ। ਉਹੀ ਗੱਲ ਨਾ, ਤੁਸੀਂ ਹਥਿਆਰਾਂ ਵਾਲੇ ਸੁਣਿਆ ਚੰਗੇ ਗਾਣੇ ਤਾਂ ਤੁਸੀਂ ਸੁਣੇ ਨਹੀਂ, ਉਹੀ ਗੱਲ ਹੈ ਨਾ। ਪੱਥਰ ਤਾਂ ਮੈਂ ਉਛਾਲਿਆ ਸੀ, ਤੁਸੀਂ ਮੇਰਾ ਪੱਥਰ ਦੇਖਿਆ ਹੀ ਨਹੀਂ। ਮੈਂ ਮੇਰੀ ਮਾਂ 'ਤੇ ਵੀ ਗਾਣਾ ਗਾਇਆ, ਮੈਂ ਕਿਹੋ ਜਿਹੇ 2-3 ਕਲਚਰਲ ਗਾਣੇ ਵੀ ਗਾਇਆ, ਤੁਸੀਂ ਮੈਨੂੰ ਲੱਗਦਾ ਉਹ ਧਿਆਨ 'ਚ ਡੀਅਰ ਮਾਮਾ ਗਾਣਾ ਸੁਣਿਆ ਸੀ ਮੇਰਾ? ਨਹੀਂ ਤੁਸੀਂ ਸਰ, ਮੈਂ ਪਲੀਜ਼ ਮੈਂ ਕੁਐਸਚਨ, ਉਹ ਤੁਸੀਂ ਕਿੰਨੇ ਗਾਣੇ ਗਾਏ ਔਰ ਹਥਿਆਰਾਂ ਵਾਲੇ ਕਿੰਨੇ ਗਾਏ, ਤੁਸੀਂ ਆਪਣੇ ਮਨ 'ਚ ਕੰਪੈਰੀਜ਼ਨ ਕਰਿਓ। ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਇੱਕ ਆਰਟਿਸਟ ਹਾਂ,
ਮੈਨੂੰ ਲੋਕ ਉਦਾਂ ਦਾ ਪਸੰਦ ਕਰਦੇ ਨੇ, ਜੇ ਮੈਂ ਕੋਈ ਮਾੜੀ ਚੀਜ਼ ਕਰਦਾ ਤਾਂ ਮੇਰੇ ਗਾਣੇ ਤੇ 100 million ਵਿਊ ਕਿਉਂ ਆਉਂਦੇ ਨੇ? ਉਹ ਵੀ ਤਾਂ ਲੋਕ ਹੀ ਨਹੀਂ ਸੁਣ ਰਹੇ। ਮੈਂ ਇਹੀ ਕਹਿ ਰਿਹਾ, ਜੇ 100 million ਵਿਊ ਆਉਂਦੇ ਆ ਤੁਸੀਂ ਚੰਗਾ ਕੰਮ ਕਰੋ ਨਾ, ਉਹ ਮੈਂ ਕਹਿੰਦਾ ਉਹ ਡਬਲ ਹੋ ਜਾਣਾ। ਮੈਨੂੰ ਇੱਕ ਗੱਲ ਦੱਸੋ, ਮੈਂ ਮਾੜਾ ਕੰਮ ਕਿਹੜਾ ਕਰ ਰਿਹਾ ਜੀ? ਤੁਸੀਂ ਮੇਰੇ ਪ੍ਰੋਫੈਸ਼ਨ ਨੂੰ ਮਾੜਾ ਕਿਵੇਂ ਕਹਿ ਸਕਦੇ? ਨਹੀਂ ਤੁਸੀਂ, ਮੈਂ ਤੁਹਾਡੇ ਪ੍ਰੋਫੈਸ਼ਨ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਤੁਹਾਡੇ ਅੰਦਾਜ਼ ਨੂੰ ਕਹਿ ਰਿਹਾ। ਸਰ, ਅੰਦਾਜ਼ ਤੇ ਸਵਾਲ ਚੱਕ ਰਿਹਾ। ਮੈਂ ਦੱਸਦਾ, ਮੇਰੀ ਗੱਲ ਦੱਸੋ। ਮੈਂ ਇੱਕ ਸਿਸਟਮ ਦਾ ਵੀ ਹਿੱਸਾ। ਜੀ ਜੀ, ਮੈਂ ਸਰ ਮੈਂ ਸਿਸਟਮ ਨੂੰ ਵੀ ਠੀਕ ਕਰਨਾ, ਮੇਰਾ ਰਿਸਪੌਂਸਿਬਿਲਟੀ ਬਣਦੀ ਹੈ। ਜੀ ਜੀ ਜੀ, ਤੁਹਾਡੀ ਵੀ ਬਣਦੀ ਹੈ। ਮੈਂ ਸਿਰਫ ਇੰਨਾ ਕਰ ਰਿਹਾ, ਤੁਸੀਂ ਨਹੀਂ ਵੀ ਕਰੋਗੇ ਮੈਨੂੰ ਕੋਈ ਹਰਜ ਨਹੀਂ ਹੈ। ਮੇਰੀ ਗੱਲ ਤਾਂ ਸੁਣ ਲਓ, ਤੁਹਾਡੇ ਮੈਂ ਕੁਐਸਚਨ ਦੀ ਰਿਸਪੈਕਟ ਕਰਦਾ ਮੈਂ, ਪਰ ਉਹੀ ਗੱਲ ਹੈ ਨਾ, ਬਹਿਸਬਾਜ਼ੀ ਦੀ ਵੀ ਗੱਲ ਕਹਿ ਰਿਹਾ ਮੈਂ ਵੀ ਤੁਸੀਂ ਮੇਰੇ ਤੋਂ ਕੁਐਸਚਨ ਦਾ ਜਵਾਬ ਮੰਗਿਆ, ਮੈਂ ਤੁਹਾਨੂੰ ਹਰੇਕ ਕੁਐਸਚਨ ਦਾ ਜਵਾਬ ਦੇ ਸਕਦਾ। ਇਹ ਸਾਡਾ ਸਮਾਜ ਹੈ। ਮੰਨ ਲਓ ਮੈਂ ਗਾਣੇ ਬੰਦ ਕਰ ਦਿੰਦਾ, ਮੈਂ ਜਦੋਂ ਮੇਰਾ ਜਨਮ ਵੀ ਨਹੀਂ ਹੋਇਆ ਸੀ, ਸੰਜੇ ਦੱਤ ਦੀ ਫਿਲਮ ਆਈ ਸੀਗੀ ਇੱਕ, ਜਿਹ 'ਚ ਕਹਿੰਦਾ 50 ਤੋਲਾ 50 ਤੋਲਾ, ਹੈ ਨਾ, ਉਦੋਂ ਪਹਿਲਾਂ ਵੀ ਗਾਣੇ ਆਏ ਸੀ। ਉਦੋਂ ਪਹਿਲਾਂ ਜਦੋਂ ਮੇਰੇ ਬਾਪੂ ਹੁਣੀ ਜਵਾਨ ਸੀ, ਕੁਲਦੀਪ ਮਾਣਕ ਦਾ ਗਾਣਾ ਸੀ, 12 ਗੋਲੀਆਂ ਨਾਲ ਮਸਾਂ ਢਿੱਡ ਭਰਦਾ ਬੈਤਲ ਦਾ, 5383 86 ਨੰਬਰ ਰਾਈਫਲ ਦਾ, ਬੰਦਾ ਨਹੀਂ ਜੋ ਟੱਕੇ ਛੜੇ ਜਤਨ ਬਗਾਨੀ ਨੂੰ, ਸਦਾ ਸੁਰਮੇ ਭਾਵੇਂ ਸਮਝਦੇ, ਧੀ ਤੇ ਭੈਣੋ ਗਾਣੀ, ਜੱਗੇ ਡਾਕੂ 'ਤੇ ਗਾਣੇ ਬਣਦੇ ਰਹੇ, ਠੀਕ ਹੈ, ਜਿਉਣੇ ਮੋੜ 'ਤੇ ਗਾਣੇ ਬਣ ਰਹੇ, ਕੀ ਉਹ ਕੀ ਸੁਪਰ ਹੀਰੋ ਸੀ? ਉਹ ਸੀਗੇ ਤਾਂ ਡਾਕੂ ਨਾ, ਜੇ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਤਾਂ ਉਹਨਾਂ ਗਾਣਿਆਂ ਦੀ ਵਜ੍ਹਾ ਨਾਲ ਹੈ, ਜੇ ਉਹਨਾਂ ਨੂੰ ਲੋਕਾਂ ਨੇ ਪਿਆਰ ਕੀਤਾ ਮੈਂ ਤਾਂ ਹੀ ਉੱਥੇ ਆ ਰਿਹਾ। ਸਰ ਜੇ ਮੈਂ ਕਹਿੰਦਾ ਵੀ ਮੈਂ ਗਾਣੇ ਬੰਦ ਕਰ ਦਿੰਦਾ, ਮੇਰੇ ਗਾਣੇ ਬੰਦ ਕਰਨ ਨਾਲ ਸਮਾਜ, ਜੇ ਮੈਂ ਅੱਜ ਬੰਦ ਕਰ ਦਿੰਦਾ ਕੋਈ ਮੇਰੀ ਜਗ੍ਹਾ 'ਤੇ ਆ ਕੇ ਕੱਲ੍ਹ ਨੂੰ ਕੋਈ ਹੋਰ ਗਾਣਾ ਗਾਉਣ ਲੱਗ ਜਾਵੇ, ਜਿੱਥੋਂ ਤੱਕ ਤੁਸੀਂ ਮੇਰੇ ਕੰਮ ਨੂੰ ਚੰਗਾ ਕਹਿੰਦੇ ਹੋ ਮਾੜਾ ਕਹਿੰਦੇ ਹੋ, ਮੈਂ ਇੱਕ ਸਮਾਜ, ਮੈਂ ਗਾਣੇ ਗਾ ਰਿਹਾ, ਚਲੋ ਠੀਕ ਹੈ, ਜੇ ਤੁਹਾਨੂੰ ਮੇਰਾ ਉਹ ਕੰਮ ਨਹੀਂ ਚੰਗਾ ਲੱਗਦਾ ਤਾਂ ਮੈਂ ਅੱਜ ਸਮਾਜ ਸੇਵਾ ਦੇ ਖੇਤਰ 'ਚ, ਤਾਂ ਸ਼ਾਇਦ ਤੁਹਾਨੂੰ ਮੇਰਾ ਉਹ ਕੰਮ ਚੰਗਾ ਲੱਗੇ। ਮੈਂ ਜੇ ਮੈਂ ਗਾਣੇ ਗਾਏ ਤਾਂ ਮੈਂ ਨਾਲ ਆਪਣੇ ਪਿੰਡ ਦੀ ਜ਼ਿੰਮੇਵਾਰੀ ਚੱਕੀ, ਮੈਂ ਆਪਣੇ ਪਿੰਡ ਦੇ ਨਾਲ ਖੜੇ, ਕੈਂਸਰ ਕੈਂਪਸ ਲਵਾਏ, ਠੀਕ ਹੈ, ਅੱਜ ਮੈਂ ਸਿਆਸਤ ਦੇ ਵਿੱਚ ਆਇਆ, ਅੱਜ ਵੀ ਮੇਰੀ ਚੰਗੀ ਸੋਚ ਹੈ। ਮੈਂ ਤਾਂ ਸਿਰਫ ਇੰਨਾ ਕੁ ਚਾਹੁੰਦਾ ਕਿ ਪੰਜਾਬ ਦੇ ਸਿੰਗਰ ਗਨ ਕਲਚਰ ਨੂੰ ਘਟਾਉਣ, ਮੈਂ ਉਹਨਾਂ ਦੀ ਆਵਾਜ਼ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਪਰ ਬਿਨਾਂ ਗਨ ਕਲਚਰ ਤੋਂ ਵੀ ਗਾਣੇ ਸੁਣੇ ਜਾਂਦੇ? ਮੈਂ ਸੁਣਾਉਣਾ ਜੀ, ਬਿਨਾਂ ਗਨ ਕਲਚਰ ਵਾਲੇ ਗਾਣੇ ਵੀ ਸਾਡੇ ਹੈਗੇ ਆ, ਮੈਂ ਗਨ ਬਿਨਾਂ ਗਨ ਤੋਂ, ਮੈਂ ਤੁਹਾਨੂੰ ਕਹੀ ਨਾ ਤੁਸੀਂ ਸੁਣਦੇ ਨਹੀਂ ਹੋ ਗਾਣਿਆਂ ਨੂੰ, 295 ਤੁਸੀਂ ਸੁਣੇ ਹੀ ਨਹੀਂ, ਬਿਨਾਂ ਗਨ ਤੋਂ ਵੀ ਗਾਣੇ ਆਏ ਨੇ, ਹਰੇਕ ਤਰ੍ਹਾਂ ਦਾ ਟੇਸਟ ਜਿੱਦਾਂ ਦੇ ਲੋਕ ਸਾਡੇ ਪਸੰਦ ਕਰਦੇ ਨੇ, ਕਿ ਸਾਡੇ ਲਈ ਸਾਡੀ ਆਡੀਅੰਸ ਸਾਡਾ ਰੱਬ ਹੈ ਜੋ ਸਾਨੂੰ ਉਹ ਹੁਕਮ ਕਰਨ। ਤੁਹਾਡੀ ਆਡੀਅੰਸ ਨੂੰ ਤੁਹਾਡਾ ਉਹ ਅੰਦਾਜ਼ ਪਸੰਦ ਹੈ ਜੀ, ਇਸ ਕਰਕੇ ਤੁਸੀਂ ਗਾਉਂਦੇ ਹੋ, ਮੁਕਦੀ ਗੱਲ ਇਹ, ਮੁਕਦੀ ਗੱਲ ਇਹ, ਮੁਕਦੀ ਗੱਲ ਇਹ, ਕੋਈ ਕਿਸ ਨੂੰ ਭੜਕਾਉਣਾ, ਕਿਸ ਨੂੰ ਗਲਤ ਰਾਹੇ ਜਾਣਾ ਕਰਾਏ, ਮੈਂ ਤਾਂ ਆਪ ਲੋਕਾਂ ਨੂੰ ਬੇਨਤੀ ਕਰਦਾ ਵੀ ਇੱਕ ਐਜੂਕੇਸ਼ਨ ਸਿਸਟਮ ਸਾਡਾ ਇੱਦਾਂ ਦਾ ਹੋਣਾ ਚਾਹੀਦਾ ਕਿ ਸਾਨੂੰ ਹਰੇਕ ਟੌਪਿਕ ਦੇ ਉੱਤੇ ਖੁੱਲ੍ਹ ਕੇ ਗੱਲ ਕਰਨ ਦੀ ਇਜਾਜ਼ਤ ਹੋਣੀ ਚਾਹੀਦੀ ਹੈ, ਚਾਹੇ ਉਹ ਹਥਿਆਰ ਦਾ ਵੀ ਹੈ। ਮੈਂ ਤੁਹਾਡਾ ਵੀਡੀਓ ਦੇਖ ਰਿਹਾ ਸੀ, ਮੈਨੂੰ ਸਭ ਤੋਂ ਪਹਿਲੀ ਵਾਰ ਮੈਂ ਕੋਈ ਆਦਮੀ ਦੇਖਿਆ ਜੀ ਜਿਹੜਾ ਬੰਦਾ DSP ਦੇ ਦਫ਼ਤਰ ਤੋਂ ਨਿਕਲ ਕੇ ਆਇਆ ਜੀ, ਪਸਤੌਲ ਇੱਥੇ ਪਾਈ ਹੈ ਤੇ ਆਪਣੀ ਗੱਡੀ 'ਚ ਬੈਠਾ, ਉਹ ਵੀ ਅੰਦਾਜ਼ ਸੀ ਸਿੱਧੂ ਮੂਸੇਵਾਲੇ ਦਾ। ਮੈਨੂੰ ਲੱਗਦਾ ਨੋਰਮਲੀ ਕੋਈ ਸੈਲੀਬ੍ਰਿਟੀ ਹੈ ਉਹ ਅਵੋਇਡ ਕਰਦਾ ਹੈ ਕਿ ਯਾਰ ਮੈਂ ਇਸ ਤਰ੍ਹਾਂ ਆਊਂਗਾ, ਬਾਹਰ ਕੈਮਰੇ ਲੱਗੇ ਹੋਏ ਆ, ਚੰਗਾ ਨਹੀਂ ਲੱਗਦਾ ਜੀ, ਪਰ ਉਹ ਅੰਦਾਜ਼ ਦਿਖਾਉਣਾ ਜ਼ਰੂਰੀ ਸੀ ਉਸ ਵਕਤ। ਮੈਂ ਤੁਹਾਨੂੰ ਦੱਸਦਾ, ਜਦੋਂ ਮੈਨੂੰ ਉੱਥੇ ਰੋਕਿਆ ਗਿਆ, ਮੇਰਾ ਵੈਪਨ ਫੜਿਆ ਗਿਆ, ਮੈਥੋਂ ਵੈਪਨ ਲੈ ਲਿਆ, ਆਫਟਰ ਡੈਟ ਮੈਂ ਉਹਨਾਂ ਨੂੰ ਕਿਹਾ ਵੀ ਇੱਦਾਂ ਦਾ ਕਰਕੇ ਆਹ ਸਿਸਟਮ ਹੈ, ਮੇਰੀ ਸਟੇਅ ਦਾ ਵੀ, ਮੇਰੀ ਆਲਰੇਡੀ ਜ਼ਮਾਨਤ, ਮੇਰੀ ਇਨਕੁਆਇਰੀ ਲੱਗੀ ਹੋਈ ਹੈ, ਮੈਂ ਤੁਹਾਨੂੰ ਇਨਕੁਆਇਰੀ ਦੀ ਫੋਟੋ ਕਾਪੀ ਤੁਹਾਨੂੰ ਦਿਖਾ ਦਿੰਦਾ। ਮੈਂ ਉਹਨਾਂ ਨੂੰ ਦਿਖਾਤਾ, ਉਹ ਕਹਿੰਦੇ ਠੀਕ ਹੈ, ਡੈਟ ਵਿਲ ਬੀ ਓਕੇ, ਤੁਸੀਂ ਜਾ ਸਕਦੇ ਹੋ। ਅਤੇ ਮੈਨੂੰ ਉਹ ਵੈਪਨ ਉਦੋਂ ਤਾਂ ਉਹਨਾਂ ਨੇ ਮੈਥੋਂ ਖੋਲਿਆ, ਉਦੋਂ ਮੇਰੀ ਗੱਡੀ ਦੇ ਡਰੋਅਰ ਦੇ ਵਿੱਚ ਪਿਆ, ਅਤੇ ਉਹ ਤੋਂ ਬਾਅਦ ਮੈਨੂੰ ਉਹ ਦੇ ਤਾ। ਜੇ ਤਾਂ ਹੁਣ ਉਹਨੂੰ ਮੈਂ ਬਾਂਹ 'ਚ ਐਂ ਲਮਕਾਉਂਦਾ ਤੁਰਿਆ ਜਾਂਦਾ, ਫਿਰ ਵੀ ਪੱਤਰਕਾਰਾਂ ਨੇ ਕਹਿਣਾ ਸੀ ਇਹ ਤਾਂ ਹਥਿਆਰ ਲਮਕਾਉਂਦਾ ਜਾਂਦਾ, ਇਹਨੂੰ ਅਕਲ ਨਹੀਂ ਹੈਗੀ ਵੀ ਹਥਿਆਰ ਕਿਵੇਂ ਰੱਖਣਾ। ਜੋ ਮੇਰੇ ਕੋਲ ਸਪੈਸੀਫਿਕ ਕਵਰ ਹੈ ਪਾਉਣ ਵਾਲਾ ਤਾਂ ਉਹਨੂੰ ਮੈਂ ਪਾ ਲਿਆ, ਜੇ ਮੈਂ ਹੱਥ 'ਚ ਫੜਦਾ ਤਾਂ ਵੀ ਕਹਿਣਾ ਸੀ ਵੀ ਨੰਗਾ ਹਥਿਆਰ ਲੈ ਕੇ ਜਾਂਦਾ ਸੀ। ਹੁਣ ਮੈਨੂੰ ਉੱਥੋਂ ਖੋਹ ਤਾਂ ਲੈ ਜਾਂਦਾ ਉਹ ਗੱਡੀ 'ਚ, ਸਰਕਾਰੀ 'ਚ ਰੱਖ ਲਿਆ, ਹੁਣ ਬਾਹਰ ਵੀ ਤਾਂ ਕਿਵੇਂ ਲੈ ਕੇ ਆਉਣਾ ਸੀ, ਜਾਂ ਮੈਂ ਉੱਥੋਂ ਲਫਾਫਾ ਭਾਲਦਾ ਵੀ ਲਫਾਫੇ 'ਚ ਪਾ ਲਫਾਫੇ 'ਚ। ਸੋ ਇਹ ਗੱਲ ਹੈ, ਸੋ ਕਈ ਵਾਰੀ ਆਪਾਂ ਸਾਈਡਸ ਸ਼ਫਲ ਹੋ ਜਾਂਦੀਆਂ। ਮੇਰਾ ਸਿਰਫ ਕਹਿਣ ਦਾ ਭਾਵ ਇਹ ਹੈ ਕਿ ਤੁਹਾਨੂੰ ਇੰਨੀ ਸਮਝ ਹੈ, ਫਿਰ ਗਲਤੀ ਹੋਣੀ ਨਹੀਂ ਚਾਹੀਦੀ। ਮੈਂ ਤੁਹਾਨੂੰ ਦੱਸਦਾ, ਹਰੇਕ ਬੰਦੇ ਦਾ ਆਪਣੀ ਜ਼ਿੰਦਗੀ ਦਾ ਇੱਕ ਜ਼ਿੰਦਗੀ ਜਿਉਣ ਦਾ ਇੱਕ ਪਾਥ ਹੁੰਦਾ, ਪ੍ਰੋਪੋਗੰਡਾ ਹੁੰਦਾ। ਮੈਂ ਇੱਦਾਂ ਕਿਸੇ ਨੂੰ ਚੰਗਾ ਲੱਗਣਾ ਜਾਂ ਨਾ ਲੱਗਣਾ ਵੀ ਮੈਨੂੰ ਕਿਵੇਂ ਠੀਕ ਲੱਗ ਰਿਹਾ, ਮੇਰੇ ਮਨ ਦੇ ਵਿੱਚ ਪੋਜ਼ਿਟਿਵਿਟੀ ਹੈ, ਜਿਹਨੇ ਮੇਰੇ 'ਚ ਕਮੀ ਹੋਈ ਦੇਖਣੀ ਹੈ ਉਹ ਮੇਰੀ ਕਮੀ ਦੇਖ ਲਊ, ਜਿਹਨੇ ਮੇਰੇ 'ਚ ਚੰਗਿਆਈ ਦੇਖਣੀ ਉਹਨੇ ਮੈਨੂੰ ਚੰਗਿਆਈ ਦੇਖ।